हेलो फ्रेंड्स, मैं बरिंदर पंजाब तो। फ्रेंड्स, ये मेरे गेट दी एंट्रेंस ते पॉट पे आया जिहदे विच एक चंपा दा रेड कलर दा प्लांट लगा हुआ है। पॉट काफ़ी बिग साइज दा होने करके इहदे विच मैं काफ़ी फ्लावर प्लांट्स लगा रखे आ, जिहदे विच हैगा गलदौदी। ਇਹਦੀ ਕਟਿੰਗ ਮੈਂ ਸਤੰਬਰ ਦੀ 1-2 ਤਰੀਕ ਨੂੰ ਲਗਾਈ ਸੀ, ਜਿਸ 'ਤੇ ਕਿ ਹੁਣ ਫਰੈਂਡਸ ਆਪ ਦੇਖ ਹੀ ਸਕਦੇ ਹੋ ਕਿ ਕਲੀਆਂ ਬਣ ਚੁੱਕੀਆਂ ਔਰ ਜਲਦੀ ਹੀ ਫਲਾਵਰਿੰਗ ਵੀ ਕਰੇਗਾ। ਮੇਰੇ ਖਿਆਲ ਨਾਲ ਇਹ ਫਲਾਵਰਿੰਗ ਬਹੁਤ ਜ਼ਿਆਦਾ ਪਹਿਲਾਂ ਆ ਰਹੀ ਆ, ਕਿਉਂਕਿ ਇਸ 'ਤੇ ਸਰਦੀਆਂ ਦਾ ਪਲਾਂਟ ਆ ਇਹ, ਅਤੇ ਇਹਦੀ ਫਲਾਵਰਿੰਗ ਦਸੰਬਰ ਜਾਂ ਨਵੰਬਰ ਦੇ ਵਿੱਚ ਤੱਕ ਆਉਣੀ ਚਾਹੀਦੀ ਸੀ, ਕਿਉਂਕਿ ਪੰਜਾਬ 'ਚ ਹਜੇ ਕਾਫੀ ਗਰਮੀ ਆ। ਮੋਰਨਿੰਗ ਔਰ ਈਵਨਿੰਗ ਟਾਈਮ ਦਾ ਹੀ ਵੈਦਰ ਚੇਂਜ ਹੋਇਆ ਆ, ਤਾਂ ਆਫਟਰਨੂਨ ਦੇ ਵਿੱਚ ਬਹੁਤ ਜ਼ਿਆਦਾ ਧੁੱਪ ਅਤੇ ਗਰਮੀ ਹੁੰਦੀ ਆ, ਅਤੇ ਇਸ ਪਲਾਂਟ ਨੂੰ ਜਲਦੀ ਕਲੀਆਂ ਆਉਣ ਦਾ ਮੇਰੀ ਖਿਆਲ 'ਚ ਮੇਰਾ ਇਹੀ ਕਿ ਲੀਕੋਡ ਔਰ ਸਰਸੋਂ ਖਲੀ ਦਾ ਲਿਕਡ ਜੋ ਮੈਂ ਪਲਾਂਟਸ ਨੂੰ ਦਿੰਦੀ ਹਾਂ ਉਹਦੇ ਕਰਕੇ ਜਲਦੀ ਆ ਰਹੇ ਪਲਾਂਟ ਵੀ ਕਾਫੀ ਹੈਲਥੀ ਨਜ਼ਰ ਆ ਰਿਹਾ। ਇਹਦੇ ਵਿੱਚ ਹੀ ਮੈਂ ਰੰਗੋਨ ਕ੍ਰੀਪਰ ਵੀ ਲਗਾ ਰੱਖੀ ਆ, ਪਰਪਲ ਹਾਰਟ ਵੀ ਲਗਾ ਰੱਖਿਆ, ਮੋਸ ਰੋਜ਼ ਵੀ ਲਗਾ ਰੱਖਿਆ। ਈਜ਼ੀ ਕੇਅਰ ਆ, ਮੈਂ ਇਹਨਾਂ ਸਾਰੇ ਪਲਾਂਟਸ ਦੀ ਸੋਇਲ ਵੈਲ ਡਰੇਨ ਰੱਖਦੀ ਹਾਂ, ਜਿਹਦੇ ਵਿੱਚ ਕਿ 30% ਸੈਂਡ, 30% ਮੈਂ ਗਾਰਡਨ ਸੋਇਲ ਕੰਪੋਸਟ ਵਗੈਰਾ ਮਿਲਾ ਕੇ ਸਭ ਕੁਛ ਕਰਦੀ ਹਾਂ। ਪਲੀਜ਼ ਸਬਸਕ੍ਰਾਈਬ ਮਾਈ ਚੈਨਲ, ਸਪੋਰਟ ਮੀ, ਲਾਈਕ ਐਂਡ ਸ਼ੇਅਰ, ਕਮੈਂਟ ਪਲੀਜ਼ ਗਾਈਜ਼, ਥੈਂਕਸ ਐਵਰੀਵਨ।